लव यू जिंदगी देख रहे सारे दर्शकों का स्वागत है। दोस्तों जदों भी कोई इंसान अपनी जिंदगी विच वक्-वक् खेत्रां दे विच पैर धरदा है ते हर एक खेत्र दे विच अपनी छाप छड्दा है तां इस गल दा अंदाज़ा असीं आसानी नाल लगा सकते हाँ कि वह इंसान अपनी जिंदगी नूं बहुत प्यार करदा है। वह इंसान ख्वाब वेखदा है ते उन्हां सुपनियां नूं पूरा करन दे लई पूरी मेहनत करदा है। अज जिस शख्सियत दे नाल असीं रूबरू होण जा रहे हाँ उस शख्सियत ने अदाकारी दे जौहर विखाए ने, रेडियो च उन्हां दी आवाज़ गूंजी है, अपनी लेखनी दे नाल उन्होंने बहुत सारे लोगों के दिल दे विच खास थां बनाई है ते मीडिया कर्मी भी रह चुके ने। जी हाँ, मैं गल कर रही हाँ मनप्रीत जी दी। मनप्रीत, तुहाडा बहुत बहुत स्वागत है जी। सत श्री अकाल सारिआं नूं जी। सब तो पहला तो मनप्रीत यही पूछना चाहांगे कि इन्ने खेत्रां दे विच तुसीं अपना पैर धरिया ते हर एक खेत्र दे विच अपनी विलक्षण पहचान बनाई है। अक्सर ही लोग कहते हैं कि जेकर असी एक खेत्र दे विच कामयाब हो चुके हाँ तो सफिशेंट है, हुण आराम नाल सैलरी मिलेगी, आराम नाल जिंदगी असी गुजारांगे। फिर हर एक खेत्र दे विच तुहाडी खिच तुहानू लैके गई, क्रियोसिटी लैके गई, की जज्बा सी कि तुसी सोचिया कि मैं मीडिया कर्मी भी हाँ, मैं रेडियो च भी जाना है, मैं लिखना भी है, मैं रंगमंच विच भी जाना है, की कारण सी? कारण नहीं सी, मैं शुरू तो बहुत ज़्यादा खुले सोच विचारा दी हाँ। मैं लगता है इंसानी अगर सानू रूह मिली है तो सानू जिंदगी सब कुछ करना चाहिए, सानू आपां एक्सप्लोर करना चाहिए। एंड मैं थोड़ा वुमेन्स भी बहुत सपोर्ट कर दी हाँ। मेरे फादर साहब PhD ने, इज MA, और मैं बचपन तो ही बहुत ज़्यादा प्रेरित हाँ अपने फादर तो, बहुत उन्हों तो ही इज़ माई आइडियल। मैं हमेशा उन्हां नूं देखदी सी जदों पढ़दे सन, लिखते सन, उन्हां नूं दिन दोपहर शाम दी कोई होश नहीं, खबर नहीं। मैं इन्नी मेहनत, इन्नी चीज़ां अपने घरों ही बहुत ज़्यादा एक इनरिचमेंट ली है, नॉलेज ली है, और मैं इस चीज़ नूं बहुत मानती हाँ। बहुत सिंपल जी लाइन है, नथिंग इज इम्पॉसिबल जी। तुसी जदों सब तो पहली बार अपनी स्टडी कंप्लीट कीती तां किहड़ा अजिहा पेशा सी, प्रोफेशन सी जिंदे विच तुसी गए? मैं शुरू तो बहुत ज़्यादा जिदा मेरा नेचर है, मैंने हमेशा फील्ड विच काम करना बहुत पसंद सी। हमेशा मैं TV थोड़ा घट देखती सी, लेकिन हाँ मैं अच्छे अच्छे स्पीकर्स नू, मोटिवेशनल स्पीकर्स नू बहुत सुनती सी। फिर मेरे पापा का सर्कल बहुत IAS अफसर रहे ने, डॉक्टर रहे ने, तो बड़े ज़्यादा मेरा सर्कल मैं जब देखती सी उन्होंने कि मेरे फादर साहब मैं रूबरू कराते सन अच्छे अच्छे राइटर्स तो, लेखकों तो, मैं लगता सी कि नहीं मैं भी एक दिन ना, मैंने कहते सन, मैंने एक्चुअली ये अग एक बहुत ही छोटी उम्र च आ गई सी। कहने सन है डॉक्टर चरणजीत सिंह, मेरे फादर का नाम है दिल्ली तो हाँ, मैं बेसिकली वो कहते सन उन्होंने बेटी है मनप्रीत। मैंने लगता सी एक दिन मैं जिंदगी वो नाम कमाना है कि जिस दिन कह मनप्रीत मन के फादर है गए ने डॉक्टर चरणजीत सिंह, सो आई वॉन्ट टू मेक दैट मार्क। मैंने उस लैवल वास्ते मैं अपनी जर्नी शुरुआत की एज अ इंटर्नशिप की मैं TV Today नेटवर्क आज तक दिल्ली, और उदेश मैं बहुत मेहनत की 2.5 महीने, टेप इंजेस्ट करना, आर्काइव करना, लाइब्रेरी जाना, इतों तो उतों भजना, न्यूज़ रूम का माहौल, सब चीज़ों अपने सीनियर्स नू देखना, काम किया उन्होंने अंडर काम किया, तो मैं उस जिंदगी भी बहुत खुश सी एज अ इंटर्न। मैं वैसे जिदा का मैं हाँ, मेरा नेचर मैं बहुत ही ग्राउंडेड हाँ, कम सीखण वास्ते मैं किसी भी हद तक कोई मेरी सीमा नहीं है जी, तो मैं कोई भी हद पार कर सकती हाँ सीखण वास्ते, चाहे वह दिन होए, सवेर होए, रात होए, बारिश होए, धुप होए, छां होए। मैनू लगता है जब तुसी सीखना है अपने अंदर तो तुसी कुछ ना देखो, तुहाडा एक एम होना चाहिए है, एक तुहानू एक फोकस चाहिए है जिंदगी, तो तुसी उन्नू ही अगे लैके वधो। एंड आई बिलीव तुसी जिदा ही सोचते हो, जो करते हो, तुहानू जरूर सक्सैस तुहाडे हमेशा तुहाडे कोल होएगी। मैडम तुसी जदों दी इंटरव्यू असी शुरू कीती है तुसी अपने फादर दा नाम वार वार लै रहे हो, मैं ये पूछना चाहांगी कि फादर साहब दियां
ਕਿਹੜੀਆਂ ਗੱਲਾਂ ਸੀ ਜਿਹੜੀਆਂ ਤੁਹਾਡੇ ਦਿਲ ਨੂੰ ਬਹੁਤ ਜ਼ਿਆਦਾ ਛੂ ਜਾਂਦੀਆਂ ਸੀ, ਜਿਹੜੀਆਂ ਤੁਹਾਨੂੰ ਹਮੇਸ਼ਾ ਪ੍ਰੇਰਿਤ ਕਰਦੀਆਂ ਸੀ ਆਪਣੇ ਟੀਚੇ ਵੱਲ ਵਧਣ ਦੇ ਲਈ? ਕਿਉਂਕਿ ਇਹ ਮੈਂ ਤਾਂ ਪੁੱਛ ਰਹੀ ਹਾਂ ਕਿਉਂਕਿ ਬਹੁਤ ਸਾਰੀਆਂ ਕੁੜੀਆਂ ਅਜਿਹੀਆਂ ਨੇ ਸਾਡੇ ਸਮਾਜ ਦੀਆਂ ਜਿਹੜੀਆਂ ਕਿਤੇ ਨਾ ਕਿਤੇ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਪਾਉਂਦੀਆਂ ਕਿਉਂਕਿ ਉਹਨਾਂ ਨੂੰ ਪਰਿਵਾਰ ਤੋਂ ਸਹਿਯੋਗ ਨਹੀਂ ਮਿਲ ਪਾਉਂਦਾ। ਅਤੇ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਜੇ ਘਰ ਦੇ ਵਿੱਚ ਜੋ ਮਰਦ ਹੁੰਦੇ ਨੇ ਉਹ ਔਰਤ ਨੂੰ ਅਜਿਹਾ ਮੌਕਾ ਅਜਿਹਾ ਸਹਿਯੋਗ ਦੇਣ, ਤਾਂ ਮੇਰੇ ਖਿਆਲ ਨਾਲ ਔਰਤ ਕੁਝ ਵੀ ਕਰ ਸਕਦੀ ਹੈ। ਜਿਵੇਂ ਕਿ ਤੁਸੀਂ ਆਪਣੀ ਜੋ ਵੀ ਸਕਸੈਸ ਦੀ ਜਰਨੀ ਅੱਜ ਸਾਡੇ ਨਾਲ ਬਿਆਨ ਕਰ ਰਹੇ ਹੋ, ਤੁਸੀਂ ਹਰ ਲਾਈਨ 'ਚ ਆਪਣੇ ਫਾਦਰ ਸਾਹਿਬ ਦੀ ਗੱਲ ਕਰ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਫਾਦਰ ਸਾਹਿਬ ਤੁਹਾਡੇ ਲਈ ਰੋਲ ਮਾਡਲ ਨੇ? ਕਿਹੜੀਆਂ ਗੱਲਾਂ ਨੇ ਤੁਹਾਨੂੰ ਇੰਨਾ ਪ੍ਰਭਾਵਿਤ ਕੀਤਾ ਜੋ ਤੁਹਾਡੇ ਫਾਦਰ ਸਾਹਿਬ ਦੀਆਂ ਹੈ? ਸੋ ਇੱਕ ਕੁੜੀ ਜਿਹੜੀ ਵੱਡੇ ਤੋਂ ਵੱਡੇ ਮਹਾਂਪੁਰਸ਼ਾਂ ਰਾਜਿਆਂ ਨੂੰ ਜਨਮ ਦਿੰਦੀ ਹੈ, ਉਹੀ ਔਰਤ ਨੂੰ ਆਪਾਂ ਕਿਉਂ ਇੰਨਾ ਜ਼ਿਆਦਾ ਡਿਸਕਰੇਜ ਕਰਦੇ ਹਾਂ? ਸਮਾਜ 'ਚ ਉਹ ਲੈਵਲ ਨਹੀਂ ਦੇ ਪਾਉਂਦੇ ਜਿਹੜਾ ਸਾਡੇ ਪਿੱਛੋਂ ਮੁਗਲਾਂ ਦੇ ਟਾਈਮ ਤੋਂ ਚੱਲਦਾ ਆ ਰਿਹਾ ਹੈ, ਚਾਰ ਔਰਤ ਰੱਖਣਾ, ਸਤੀ ਦੀ ਰੀਤ ਜਿਹੜੀ ਹੈ, ਸਮਾਜ 'ਚ ਔਰਤ ਨੂੰ ਕਦੀ ਐਕਸੈਪਟ ਨਹੀਂ ਕੀਤਾ ਜਾਂਦਾ। ਹੁਣ ਉਹ ਵਾਲਾ ਦੌਰ ਅਤੇ ਅੱਜ ਦਾ ਦੌਰ, ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਕੱਲ੍ਹ ਕੁੜੀਆਂ ਹਵਾ ਵੀ ਚੁੱਟਦੀਆਂ, ਲੇਕਿਨ ਉਹਨਾਂ 'ਚ ਬਹੁਤ ਨੌਲੇਜ ਹੈ, ਵਾਈਜ਼ ਹੈ, ਬਹੁਤ ਸਿਆਣੀ ਹੈ। ਅੱਜ ਮੈਂ ਦੇਖਦੀ ਹਾਂ ਇੱਕ ਔਰਤ, ਚਾਹੇ ਉਹ ਮੈਰਿਡ ਹੈ ਅਨਮੈਰਿਡ ਹੈ, ਉਹ ਹਰ ਲੈਵਲ 'ਤੇ ਸਟਰਗਲ ਕਰ ਰਹੀ ਹੈ, ਛੋਟੇ ਤੋਂ ਛੋਟੀ ਚੀਜ਼ ਤੋਂ ਵੱਡੀ ਤੋਂ ਵੱਡੀ ਚੀਜ਼ ਤੋਂ ਸਟਰਗਲ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ। ਆਪਾਂ ਸੋਚਦੇ ਹਾਂ ਮੁੰਡਿਆਂ ਦਾ ਕੀ ਹੈ, ਉਹ ਇੱਕ ਪਲ ਲਾਉਂਦੇ ਨੇ ਕਹਿਣ ਦੇ, ਤੂੰ ਸਾਰਾ ਦਿਨ ਕੀਤਾ ਕੀ ਹੈ, ਚਾਹੇ ਯੂ ਆਰ ਅ ਵਰਕਿੰਗ ਵੂਮੈਨ ਔਰ ਯੂ ਆਰ ਨੋਟ, ਤੁਸੀਂ ਘਰ ਰਹਿ ਕੇ ਕਰਦੇ ਕੀ ਹੋ? ਇੱਕ ਕਦੀ ਕੁੜੀ ਦਾ ਦਿਲ ਜਾਣੋ, ਉਹਨੂੰ ਸਮਝੋ, ਤਾਂ ਮੈਨੂੰ ਲੱਗਦਾ ਹੈ ਸਭ ਤੋਂ ਪਿਆਰੀ ਅਗਰ ਕੋਈ ਚੀਜ਼ ਹੈ ਕੁਦਰਤ ਦੀ, ਰੱਬ ਦੀ ਕ੍ਰੀਏਟ ਕੀਤੀ, ਉਹ ਇੱਕ ਔਰਤ ਸਾਥ ਹੈ। ਕੁੜੀਆਂ ਨੂੰ ਸਾਨੂੰ ਸਪੋਰਟ ਕਰਨਾ ਚਾਹੀਦਾ। ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਖੁੱਲ੍ਹੀ ਸੋਚ ਰੱਖੀ ਹੈ, ਔਰ ਮੈਂ ਆਪਣੇ ਅੱਗੇ ਹਸਬੈਂਡ ਤੋਂ ਵੀ ਮੈਂ ਇਹੀ ਚਾਹਵਾਂਗੀ, ਇਹੀ ਅੱਗੇ ਜੋ ਮੈਂ ਆਪਣੀ ਫੈਮਿਲੀ 'ਚੋਂ ਐਕਚੁਲੀ ਮੈਂ ਦੇਖਿਆ ਹੈ, ਜਿੱਦਾਂ ਮੇਰੀ ਪਰਵਰਿਸ਼ ਹੋਈ ਹੈ ਬਹੁਤ ਹੀ ਲਾਡਾਂ ਪਿਆਰਾਂ ਨਾਲ ਹੋਈ ਹੈ, ਤੁਹਾਨੂੰ ਮੇਰੀ ਗੱਲਾਂ 'ਚ ਵੀ ਰਿਫਲੈਕਟ ਹੋ ਰਿਹਾ ਹੈਗਾ, ਮੈਂ ਬਹੁਤ ਪੈਂਪਰਡ ਰਹੀ ਹਾਂ, ਔਰ ਮੈਨੂੰ ਹਮੇਸ਼ਾ ਮੇਰੇ ਫਾਦਰ ਸਾਹਿਬ ਨੇ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ, ਸਪੋਰਟ ਮਿਲਿਆ ਹੈ, ਡਾਂਟ ਵੀ ਬਹੁਤ ਮਿਲੀ ਹੈ, ਅਤੇ ਮੈਨੂੰ ਹਮੇਸ਼ਾ ਉਹਨਾਂ ਨੇ ਸਿੱਧੇ ਰਸਤੇ ਅਗਰ ਪਾਇਆ ਨਾ, ਮੇਰੇ ਕੋਲ ਬਹੁਤ ਈਜ਼ੀ ਰਸਤੇ ਵੀ ਸਨ ਭਟਕਣ ਦੇ, ਉਹਨਾਂ ਨੇ ਮੈਨੂੰ ਭਟਕਣ ਨਹੀਂ ਦਿੱਤਾ, ਉਹਨਾਂ ਨੇ ਮੈਨੂੰ ਬਹੁਤ ਪਿਆਰ ਨਾਲ ਰੱਖਿਆ ਹੈ, ਕੋਈ ਮਾਰ ਕੇ ਨਹੀਂ, ਕੋਈ ਮੈਨੂੰ ਡਰਾਵਾ ਦੇ ਕੇ ਨਹੀਂ, ਕੋਈ ਟੋਰਚਰ ਨਹੀਂ ਕਰਕੇ, ਸੋ ਆਈ ਫੀਲ ਵੈਰੀ ਗੁੱਡ ਐਂਡ ਬਲੈਸਡ। ਮੇਰੇ ਫਾਦਰ ਨੇ ਹਮੇਸ਼ਾ ਇੱਕ ਸੋਚ ਰੱਖੀ ਹੈ, ਮੇਰੇ ਫਾਦਰ ਨੇ ਮੈਨੂੰ ਇੱਜ਼ਤ ਬਹੁਤ ਦਿੱਤੀ ਹੈ, ਮੈਂ ਐਕਚੁਅਲੀ ਮੇਰੇ ਆਈਡੀਅਲ ਉਹ ਹੀ ਰਹੇ ਨੇ, ਮੈਂ ਬਚਪਨ ਤੋਂ ਉਹਨਾਂ ਨੇ ਹੀ ਫੋਲੋ ਕੀਤਾ ਹੈ, ਅਤੇ ਮੈਂ ਦੇਖਦੀ ਹਾਂ ਮੈਂ ਹਮੇਸ਼ਾ ਐਡਮਾਇਰ ਕਰਦੀ ਹਾਂ ਉਹਨਾਂ ਨੂੰ, ਕਿਉਂਕਿ ਮੇਰੇ ਫਾਦਰ ਨੇ ਮੇਰੀ ਮਦਰ ਨੂੰ ਬਹੁਤ ਇੱਜ਼ਤ ਦਿੱਤੀ ਹੈ, ਹਾਂਜੀ ਤੁਸੀਂ ਔਰ ਆਪ ਦਾ ਰਿਵਾਜ਼ ਬਹੁਤ ਹੀ, ਮੇਰੇ ਘਰ ਵਿੱਚ ਇੱਦਾਂ ਦਾ ਹੀ ਮਾਹੌਲ ਰਿਹਾ ਹੈ, ਆਪਾਂ ਇੱਕ ਦੂਜੇ ਨੂੰ ਇੱਜ਼ਤ ਦਿੰਦੇ ਹਾਂ, ਜ਼ਰੂਰੀ ਨਹੀਂ ਹੈ ਆਪ ਬੋਲਣਾ, ਹਾਂਜੀ ਬੋਲਣਾ ਇੱਜ਼ਤ ਹੈ। ਮੈਂ ਬਹੁਤ ਗੱਲਾਂ ਵਿੱਚ ਵੀ ਇੱਜ਼ਤ ਦੇਖੀ ਹੈ, ਮੇਰੀ ਮਦਰ ਵਰਕਿੰਗ ਸਨ ਗਵਰਮੈਂਟ ਜੋਬ ਵਿੱਚ, CSIR ਪੂਸਾ ਇੰਸਟੀਟਿਊਟ, ਮੇਰੀ ਮਦਰ ਜੀਸਸ ਮੈਰੀ ਕਾਲਜ 'ਤੇ ਨੇ, ਔਰ ਮੇਰੀ ਮਦਰ ਨੂੰ ਫੁੱਲ ਫਰੀਡਮ ਹੈ, ਸ਼ੀ ਕੈਨ ਟਾਕ ਐਨੀਵੇਅਰ, ਸ਼ੀ ਕੈਨ ਗੋ ਐਨੀਵੇਅਰ, ਉਹ ਕਦੀ ਵੀ ਕਿਸੇ ਵੀ ਵੇਲੇ ਕੁਛ ਵੀ ਕਰ ਸਕਦੀ ਹੈ। ਤਿੰਨ ਕੁੜੀਆਂ ਹਾਂ ਆਪਾਂ, ਵੀ ਆਰ 3 ਡੋਟਰਸ, ਮੇਰੀਆਂ ਦੋ ਵੱਡੀਆਂ ਸਿਸਟਰਸ ਨੇ, ਅਤੇ ਮੈਂ ਹਮੇਸ਼ਾ ਸਾਡੇ ਘਰ ਵਿੱਚ ਸਾਡੇ ਫਾਦਰ ਸਾਹਿਬ ਨੇ ਹਮੇਸ਼ਾ ਸਾਨੂੰ ਅੱਗੇ ਕੀਤਾ ਹੈ, ਸਾਡੇ ਘਰ ਵਿੱਚ ਇੱਕ ਹੀ ਮੇਲ ਸੀ, ਉਹ ਮੇਰੇ ਫਾਦਰ ਸਾਹਿਬ ਸੀ, ਮੇਰੀ ਗ੍ਰੈਂਡ ਮਦਰ ਵੀ, ਅਤੇ ਆਪਾਂ 5 ਲੇਡੀ ਹੋ ਕੇ, ਅਤੇ ਮੇਰੇ ਫਾਦਰ ਨੇ ਹਮੇਸ਼ਾ ਨਾ ਸਾਡੇ ਆਲੇ ਦੁਆਲੇ ਹੀ ਰਹੇ ਨੇ, ਔਰ ਸਾਨੂੰ ਬਹੁਤ ਸਪੋਰਟ ਕੀਤਾ। ਮੈਂ ਗੁੱਸਾ ਨਹੀਂ ਹਾਂ ਆਉਣ ਵਾਲੀ ਜਨਰੇਸ਼ਨ ਤੋਂ ਵੀ, ਮੁੰਡਿਆਂ ਤੋਂ ਵੀ, ਔਰ ਪਿੱਛੇ ਦੀ ਵੀ, ਮੈਨੂੰ ਸਿਰਫ ਇਹ ਮੈਂ ਅਵੇਅਰ ਕਰਨਾ ਚਾਹੁੰਦੀ ਹਾਂ, ਇੱਕ ਸੋਚ ਹੀ ਤਾਂ ਹੈ, ਸੋਚ ਸਾਨੂੰ ਇਨਸਾਨ ਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਦਿੰਦੀ। ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ, ਮੈਂ ਬਹੁਤ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ, ਮੈਨੂੰ ਇੱਕ ਕੁੜੀ ਦਾ ਜੀਵਨ ਦਿੱਤਾ, ਮੈਂ ਮੁੰਡਾ ਨਹੀਂ ਬਣੀ, ਜੇ ਮੈਂ ਮੁੰਡਾ ਬਣਦੀ ਤਾਂ ਮੈਂ ਵੀ, ਸਕਾਈ ਹੈਜ਼ ਨੋ ਲਿਮਿਟ, ਮੈਂ ਵੀ ਮਤਲਬ ਬਹੁਤ ਸਾਰੀ ਰਿਸਟ੍ਰਿਕਸ਼ਨਸ ਹੋਰ ਨਾ ਆਉਂਦੀਆਂ। ਬੇਸਿਕਲੀ ਆਈ ਬਿਲੋਂਗ ਟੂ ਡੈਲੀ, ਮੈਂ ਚੰਡੀਗੜ੍ਹ ਆਈ ਹਾਂ, ਔਰ ਮੈਂ ਪੰਜਾਬੀ ਫਿਲਮਾਂ ਵਿੱਚ ਕੰਮ ਕਰ ਚੁੱਕੀ ਹਾਂ ਐਜ਼ ਆ ਐਕਟਰੈਸ, ਔਰ ਮੈਂ ਪੰਜਾਬੀ ਮਿਊਜ਼ਿਕ ਵੀਡੀਓਜ਼ ਵੀ ਕਰ ਚੁੱਕੀ ਹਾਂ, ਰੀਸੈਂਟਲੀ ਮੈਂ ਬਾਲੀਵੁੱਡ ਸੌਂਗ ਵੀ ਕੀਤਾ ਹੈ। ਮੈਨੂੰ ਮੇਰੇ ਤਾਂ ਡੇਲੀ ਲਾਈਫ ਹੈ ਮੀਡੀਆ, ਐਂਕਰਿੰਗ, ਬੀਂਗ ਆ ਐਕਟਰੈਸ, ਮਾਡਲ,
ਮੈਨੂੰ ਇੱਦਾਂ ਦੇ ਬਹੁਤ ਲੋਕ ਇੰਟਰੈਕਸ਼ਨਸ ਹੁੰਦੇ ਆ ਮਿਲਦੇ ਨੇ ਔਰ ਮੈਨੂੰ ਲੱਗਦਾ ਸਾਡੀ ਲਾਈਨ ਵਿੱਚ ਵਾਕਈ ਹੀ ਬਹੁਤ ਚੰਗੇ ਅੱਛੇ ਲੋਕ ਵੀ ਹੈ ਅੱਛੇ ਲੋਕ ਹਰ ਜਗ੍ਹਾ ਨੇ ਪਰੋਲਨੇ ਪੈਂਦੇ ਨੇ ਸਾਨੂੰ ਇੱਕ ਸੋਚ ਹੀ ਤਾਂ ਹੈ ਤੁਸੀਂ ਆਪਣੀ ਸੋਚ ਵੱਡੀ ਕਰੋ ਤੁਹਾਡੀ ਜ਼ਿੰਦਗੀ 'ਚ ਕੁੜੀਆਂ ਕਿਸੇ ਵੀ ਲੈਵਲ 'ਤੇ ਨੇ ਕੋਈ ਵੀ ਰਿਸ਼ਤਾ ਹੈ ਉਹਨਾਂ ਨਾਲ ਉਹਨਾਂ ਨੂੰ ਬਹੁਤ ਪਿਆਰ ਨਾਲ ਇੱਜ਼ਤ ਨਾਲ ਰੱਖੋ ਸਾਨੂੰ ਬਹੁਤ ਬੇਸਿਕ ਚੀਜ਼ਾਂ ਚਾਹੀਦੀਆਂ ਹੁੰਦੀਆਂ ਹੈ ਪਿਆਰ ਇੱਜ਼ਤ ਸਾਨੂੰ ਅਸੀਂ ਨਾ ਮਤਲਬ ਇੱਦਾਂ ਦੇ ਹੁੰਦੇ ਹਾਂ ਮੈਂ ਵੀ ਮੇਰਾ ਵੀ ਨੇਚਰ ਇੱਦਾਂ ਦਾ ਮੇਰੇ ਫਾਦਰ ਨੂੰ ਪਤਾ ਹੈ ਮੈਂ ਵੱਡੀ ਤੋਂ ਵੱਡੀ ਗੱਲ ਵੀ ਇਗਨੋਰ ਕਰ ਸਕਦੀ ਹਾਂ ਆਪਣੀ ਜ਼ਿੰਦਗੀ 'ਚ ਪਰ ਇੱਕ ਛੋਟੀ ਤੋਂ ਛੋਟੀ ਗੱਲ ਕਿ ਮੈਨੂੰ ਕਿਸੇ ਨੇ ਤੂੰ ਕਹਿਤਾ ਹੈ ਨਾ ਕਿਸੇ ਨੇ ਮੇਰੇ ਨਾਮ ਨਾਲ ਓਏ ਕਹਿਤਾ ਸੋ ਮੈਨੂੰ ਲੱਗਦਾ ਹੈ ਦਿਲ 'ਚ ਖਿੱਚ ਪੈਂਦੀ ਹੈ ਨਹੀਂ ਮੈਂ ਵੀ ਤਾਂ ਇੱਕ ਮੇਰੀ ਮਾਂ ਹੈ ਮਾਂ ਤੋਂ ਬਾਅਦ ਮੈਂ ਵੀ ਅੱਗੇ ਮਾਂ ਬਣਾਂਗੀ ਇੱਕ ਮੈਂ ਵੀ ਇੱਕ ਔਰਤ ਜ਼ਾਤ ਹਾਂ ਅਸੀਂ ਡਿਜ਼ਰਵ ਕਰਦੇ ਹਾਂ ਪਿਆਰ ਔਰ ਇੱਜ਼ਤ ਆਪਾਂ ਆਪਣੇ ਵੱਡੇ ਤੋਂ ਵੀ ਆਪਣਾ ਛੋਟੇ ਤੋਂ ਵੀ ਬਹੁਤ ਡਿਜ਼ਰਵ ਕਰਦੇ ਹਾਂ ਅਸੀਂ ਆਪਣੇ ਹਸਬੈਂਡ ਨੂੰ ਨਹੀਂ ਕਹਿੰਦੇ ਵੀ ਆਰ ਨੋਟ ਮਟੀਰੀਅਲਿਸਟਿਕ ਅਸੀਂ ਆਪਣੀ ਜ਼ਿੰਦਗੀ 'ਚ ਕੋਈ ਵੀ ਆਏ ਸ਼ਖਸ ਨੂੰ ਮਰਦ ਜ਼ਾਤ ਨੂੰ ਕਦੀ ਨਹੀਂ ਕਹਾਂਗੇ ਅਸੀਂ ਛਿੰਨਾਂਗੇ ਨਹੀਂ ਅਸੀਂ ਜ਼ਬਰਦਸਤੀ ਨਹੀਂ ਕਰਾਂਗੇ ਸਾਨੂੰ ਇੱਜ਼ਤ ਦਿਓ ਉਹ ਪਿਆਰ ਦਿਓ ਸਾਡੇ ਅੰਦਰ ਉਹ ਨੈਚੁਰਲ ਐਕਸਪੈਕਟੇਸ਼ਨਸ ਆ ਜਾਂਦੀਆਂ ਉਹ ਨੈਚੁਰਲ ਹੁੰਦੀਆਂ ਔਰ ਉਹ ਹਾਰਮਫੁਲ ਨਹੀਂ ਹੁੰਦੀਆਂ ਅਸੀਂ ਕਿਸੇ ਨੂੰ ਹਾਰਮ ਨਹੀਂ ਕਰ ਸਕਦੇ ਬਿਕਾਜ਼ ਅਸੀਂ ਦਿਲੋਂ ਬਹੁਤ ਸਟਰੋਂਗ ਹਾਂ ਕਾਈਂਡ ਹਾਰਟਡ ਹਾਂ ਔਰ ਮੇਰੇ ਖਿਆਲ ਨਾਲ ਕੁੜੀ ਹੀ ਇੱਕ ਐਸੀ ਚੀਜ਼ ਹੈ ਜੋ ਸਭ ਤੋਂ ਜ਼ਿਆਦਾ ਬਰਦਾਸ਼ ਸਬਰ ਪੇਸ਼ੀਅੰਸ ਕੁੜੀਆਂ ਵਿੱਚ ਹੁੰਦੀ ਹੈ ਮੈਂ ਆਪਣੇ ਆਪ ਨੂੰ ਖੁਦ ਫੀਲ ਕੀਤਾ ਇਸ ਚੀਜ਼ ਦਾ ਅਹਿਸਾਸ ਹੈ ਮੈਨੂੰ ਮਹਿਸੂਸ ਕੀਤਾ ਹੈ ਕਿ ਮੈਂ ਕਿੱਦਾਂ ਦੀ ਚੀਜ਼ਾਂ ਤੋਂ ਨਿਕਲੀਆਂ ਲੇਕਿਨ ਮੇਰੇ 'ਚ ਇੱਕ ਚੀਜ਼ ਰਹੀ ਹੈ ਪੋਜ਼ਿਟਿਵ ਮੈਨੂੰ ਹਮੇਸ਼ਾ ਪੋਜ਼ਿਟਿਵਿਟੀ ਦਿਖਦੀ ਹੈ ਤੁਸੀਂ ਇੱਕ ਸਮਾਈਲ ਕਰੋ ਲੋਕਾਂ ਨੂੰ ਸਮਝਾਓ ਜੇ ਕਿਸੇ ਨੂੰ ਨਹੀਂ ਸਮਝ ਆ ਰਿਹਾ ਕੋਈ ਗਲਤ ਰਸਤੇ ਹੈ ਅੱਜ ਆਪਾਂ ਦੇਖਦੇ ਹਾਂ ਰੇਪ ਕੇਸਿਸ ਕਿੰਨਾ ਕੁਛ ਹੋ ਰਿਹਾ ਮੈਨੂੰ ਮਾਵਾਂ 'ਤੇ ਤਰਸ ਆਉਂਦਾ ਹੈ ਕਿ ਉਹ ਮਾਂ ਕਿੱਦਾਂ ਫੇਸ ਕਰਦੀ ਹੋਈ ਮੁੰਡੇ ਨੂੰ ਜਨਮ ਦੇਣ ਤੋਂ ਬਾਅਦ ਕੁੜੀਆਂ 'ਤੇ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਉਹਦੀ ਇੱਜ਼ਤ ਨਾਲ ਖੇਲਦੇ ਹੋਏ ਸਿਰਫ ਇੱਕ ਸੈਕਿੰਡ ਦਾ ਖੇਲ ਹੈ ਕੁੜੀ ਦੀ ਪੂਰੀ ਜ਼ਿੰਦਗੀ ਅੱਗੇ ਉਹਦਾ ਫਿਊਚਰ ਬਰਬਾਦ ਔਰ ਇੱਦਾਂ ਦਾ ਮਾਇੰਡ ਸੈੱਟ ਹੈ ਹਾਏ ਕੁੜੀ ਦਾ ਰੇਪ ਹੋ ਗਿਆ ਕੁੜੀ ਵਿਆਹ ਤੋਂ ਪਹਿਲੇ ਪ੍ਰੈਗਨੈਂਟ ਹੋ ਗਈ ਕੁੜੀ ਦਾ ਇਹ ਹੋ ਗਿਆ ਚਲੋ ਹੁਣ ਤਾਂ ਕਿਸੇ ਲਾਇਕ ਨਹੀਂ ਉਹਨੂੰ ਸਮਾਜ ਤੋਂ ਸੁੱਟ ਦਿਉ ਬਾਹਰ ਕੱਢ ਦਿਉ ਕਿਉਂ ਉਹਨੂੰ ਸਪੋਰਟ ਕਰੋ ਉਹਦੀ ਕੀ ਗਲਤੀ ਸੀ ਕਿ ਉਹਨੇ ਜਨਮ ਲੈ ਲਿਆ ਐਜ਼ ਅ ਕੁੜੀ ਪੈਦਾ ਹੋ ਗਈ ਉਹ ਬਸ ਉਸ ਤੋਂ ਇਹ ਭੁੱਲ ਹੋ ਗਈ ਉਹ ਸਾਡੇ ਹੱਥ 'ਚ ਨਹੀਂ ਹੈ ਕੁਝ ਗੱਲਾਂ ਮਾਲਿਕ ਦੇ ਹੱਥ ਵਿੱਚ ਹੈ ਸਾਡੇ ਤੋਂ ਉੱਪਰ ਵੀ ਕੋਈ ਹੈ ਜਦ ਇਨਸਾਨ ਇਹ ਸਮਝ ਲੈਂਦਾ ਹੈ ਕਿ ਅਸੀਂ ਵਾਹਿਗੁਰੂ ਪਰਮਾਤਮਾ ਤੋਂ ਉੱਪਰ ਹਾਂ ਉਸ ਤੋਂ ਵੱਡਾ ਮੇਰੀ ਨਜ਼ਰ 'ਚ ਕਾਇਰ ਬੁਜ਼ਦਿਲ ਇਨਸਾਨ ਕੋਈ ਨਹੀਂ ਚਾਹੇ ਉਹ ਕੁੜੀ ਹੋਏ ਮੁੰਡਾ ਹੋਏ ਸੋ ਹਮੇਸ਼ਾ ਕੁੜੀਆਂ ਹੋਣ ਮੁੰਡੇ ਹੋਣ ਕੋਈ ਵੀ ਇਨਸਾਨ ਹੋਏ ਉਹਨੂੰ ਹਮੇਸ਼ਾ ਆਪਣੀ ਸੋਚ ਵਾਈਡ ਕਰਨੀ ਚਾਹੀਦੀ ਹੈ ਨਾ ਕਿ ਉਹਨੂੰ ਆਪਣੀ ਸੋਚ ਨੂੰ ਛੋਟਾ ਕਰਕੇ ਲੈਵਲ ਕਰਕੇ ਕਿ ਕੁੜੀ ਹੈ ਕੁਛ ਕਰ ਨਹੀਂ ਸਕਦੀ ਅਚੀਵ ਕੁੜੀਆਂ ਨੂੰ ਕਦੀ ਚੈਲੇਂਜ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਹਮੇਸ਼ਾ ਸਪੋਰਟ ਕਰਨਾ ਚਾਹੀਦਾ ਬਾਕੀ ਬਹੁਤ ਹੀ ਖੂਬਸੂਰਤ ਗੱਲਾਂ ਤੁਸੀਂ ਕਰ ਰਹੇ ਹੋ ਅਤੇ ਮੇਰੇ ਖਿਆਲ ਨਾਲ ਜੋ ਦਰਸ਼ਕ ਸਾਨੂੰ ਵੇਖ ਰਹੇ ਨੇ ਉਹਨਾਂ ਦੇ ਦਿਲ ਨੂੰ ਵੀ ਤੁਹਾਡੀਆਂ ਗੱਲਾਂ ਛੂ ਜਾਣਗੀਆਂ ਮੈਡਮ ਹੁਣ ਅਦਾਕਾਰੀ ਵਾਲੇ ਪਾਸੇ ਚੱਲਦੇ ਹਾਂ ਤੁਹਾਡੀ ਜ਼ਿੰਦਗੀ ਦੀ ਦੂਸਰੀ ਪਾਰੀ ਜਿਹਦੇ ਵਿੱਚ ਤੁਸੀਂ ਮੀਡੀਆ ਦੀ ਲਾਈਨ ਛੱਡ ਦਿੱਤੀ ਅਦਾਕਾਰੀ ਵਿੱਚ ਆ ਗਏ ਇਹ ਕਿਵੇਂ ਸਬੱਬ ਬਣਿਆ ਫਾਦਰ ਸਾਹਿਬ ਦੀ ਮੈਨੂੰ ਕੁਝ ਗੱਲਾਂ ਯਾਦ ਨੇ ਜਦ ਮੈਂ ਐਜ਼ ਆ ਟ੍ਰੇਨਿੰਗ ਜਾ ਰਹੀ ਸੀ ਉਹਨਾਂ ਨੇ ਕਿਹਾ ਬੇਟਾ ਇਹ ਤੇਰੀ ਜ਼ਿੰਦਗੀ ਨਹੀਂ ਹੈ ਬਟ ਇਹ ਮੰਜ਼ਿਲ ਹੈ ਨਾਓ ਇਟਸ ਅਪ ਟੂ ਯੂ ਤੁਸੀਂ ਕਿਵੇਂ ਆਪਣੀ ਮੰਜ਼ਿਲ ਬਣਾਉਂਦੇ ਹੋ ਹੁਣ ਉਹਦੇ ਚੁਣੌਤੀਆਂ ਆਉਣਗੀਆਂ ਬਹੁਤ ਚੈਲੇਂਜਸ ਹੋਣਗੇ ਬਹੁਤ ਤੁਹਾਨੂੰ ਡਾਮਾਡੋਲ ਹੋਗੇ ਤੁਸੀਂ ਬਹੁਤ ਵੇਵਰਿੰਗ ਹੋਗੇ ਬਟ ਤੁਹਾਨੂੰ ਇੱਕ ਫੋਕਸ ਹੋਣਾ ਚਾਹੀਦਾ ਹੈ ਤੁਸੀਂ ਕੀ ਕਰਨਾ ਚਾਹੁੰਦੇ ਹੋ ਬਸ ਆਪਣੀ ਮਿਹਨਤ ਕਰੋ ਮਿਹਨਤ ਦੇ ਨਾਲ ਤੁਸੀਂ ਅੱਗੇ ਤੱਕ ਜਾ ਸਕਦੇ ਹੋ ਸਾਡੇ ਕੋਲ ਹੋਰ ਕੁਛ ਨਹੀਂ ਹੋਣਾ ਮੈਨੂੰ ਲੱਗਦਾ ਹੈ ਸਿਰਫ ਸਾਡੀ ਇੱਕ ਮਿਹਨਤ ਹੈ ਟੈਲੈਂਟ ਹੈ ਨੌਲੇਜ ਹੈ ਜਿਹਨੂੰ ਆਪਾਂ ਹਰ ਕਦਮ 'ਤੇ ਹਰ ਖੇਤਰ 'ਤੇ ਪਾ ਸਕਦੇ ਹਾਂ ਅਚੀਵ ਕਰ ਸਕਦੇ ਹਾਂ ਬਸ ਉਹੀ ਚੀਜ਼ ਨੂੰ ਲੈ ਕੇ ਮੈਂ ਅੱਗੇ ਚਲਦੀ ਗਈ ਮੈਂ ਪਿੱਛੇ ਮੁੜਨਾ ਨਹੀਂ ਸਿੱਖਿਆ ਮੈਨੂੰ ਸੀ ਮੈਂ ਇਹ ਵੀ ਕਰ ਲਾਂ ਮੀਡੀਆ ਦਾ ਉਹ ਵੀ ਕੰਮ ਕਰ ਲਾਂ ਹੋਸਪਿਟੈਲਿਟੀ ਕਰ ਲਾਂ ਐਂਕਰਿੰਗ ਕਰ ਲਾਂ ਐਜ਼ ਆ ਪ੍ਰੋਡਿਊਸਰ ਕਰ ਲਾਂ ਮੈਂ 2014 ਲੋਕ ਸਭਾ ਇਲੈਕਸ਼ਨਸ ਕਰਾਈਆਂ ਇੰਡੀਪੈਂਡੈਂਟਲੀ ਐਜ਼ ਆ ਪੈਨਲ ਪ੍ਰੋਡਿਊਸਰ ਰਾਜ ਸਭਾ ਟੈਲੀਵਿਜ਼ਨ ਮੈਂ ਜ਼ੀ ਰੀਜਨਲ ਚੈਨਲ ਜੁਆਇਨ ਕੀਤਾ ਜ਼ੀ ਮੀਡੀਆ ਪੰਜਾਬ ਹਰਿਆਣਾ ਹਿਮਾਚਲ ਪ੍ਰੋਡਕਸ਼ਨ ਐਗਜ਼ੀਕਿਟਿਵ ਰਹੀ ਮੈਂ ਮੇਰੀ ਡੈਜ਼ਿਗਨੇਸ਼ਨ ਜੋ ਵੀ ਰਹੀ ਹੋਏ ਜਰਨਲਿਸਟ ਐਂਕਰ ਪੈਨਲ ਪ੍ਰੋਡਿਊਸਰ ਪ੍ਰੋਡਕਸ਼ਨ ਐਗਜ਼ੀਕਿਟਿਵ
ਕੋਆਰਡੀਨੇਟਰ ਬਟ ਮੈਂ ਇਹਦੇ 'ਚ ਦੇਖਿਆ ਤੁਹਾਡੇ ਸ਼ੋਲਡਰਸ ਉੱਤੇ ਤੁਹਾਡੇ ਕੰਧਿਆਂ 'ਤੇ ਬਹੁਤ ਜ਼ਿਆਦਾ ਹੀ ਜ਼ਿੰਮੇਦਾਰੀਆਂ ਹੁੰਦੀਆਂ ਨੇ ਔਰ ਰਹੀ ਗੱਲ ਮੇਰੇ ਮੀਡੀਆ ਤੋਂ ਬਾਅਦ ਮੈਂ ਇੰਟਰਟੇਨਮੈਂਟ ਇੰਡਸਟਰੀ ਬੋਲੀਵੁੱਡ ਇੰਡਸਟਰੀ 'ਚ ਮੇਰਾ ਕਦਮ ਕੁਛ ਇੱਦਾਂ ਰਿਹਾ ਮੈਂ ਜਦ ਐਂਕਰ ਹੁੰਦੀ ਸੀ MH1 ਵਿੱਚ ਮੈਂ ਬਹੁਤ ਯੰਗ ਸੀ ਆਈ ਵਾਜ਼ ਜਸਟ 19 सो मैनो आई वॉज अ वेरी फ्रैश फेस तो लोगों सी कि काम करना है तद बहुत ज़्यादा हाइक सी 2012 विच पंजाबी इंडस्ट्री बॉलीवुड मैनो हमेशा सी कि मैं कितना ना कितने इस लाइन के आले दुआले रहा इंटरस्ट बहुत सी बचपन तो ही मैं बचपन तो ही मॉडलिंग कुछ असाइनमेंट्स किते डांस विच एक्टिव रही हाँ सो मेरा एक इंटरस्ट सी कि मैं अच्छे लोगों नाल काम करा मैनू एक वधिया सर्कल बने मेरा और लोग मैनू जानन और मैनू उतों ही ऑफर सी गाणियां दी फिल्मां दी मैं थोड़ा टाइम ही बॉम्बे रही बॉम्बे मेरे सारे रिलेटिव्स होंदे सन आई बीन टू बॉम्बे उत्थे मैं एज अ फ्री लांसर एंकरिंग भी कीती एक्टिंग भी कीती प्रिंट भी कीता एंड प्रिंट तो बाद मॉडलिंग असाइनमेंट्स कुछ चुके बॉम्बे तो ही फिल्म दी ऑफर हुई पंजाबी फीचर फिल्म कीती मैं जो कि हालांकि किसी कुछ कारना करके वो रिलीज़ नहीं हुई उदेच ही मैं जब मैं पंजाब विच कदम रखिया पंजाब दी धरती च पहली बार मेरी पहली शूटिंग सी बरनाला और निर्मल रशी मैम बेबे मलकीत रौनी जी साढ़े फादर बने और बहुत ही अच्छे अच्छे आर्टिस्ट गुरप्रीत पंगो मैम और शविंदर माहौल जी मतलब बहुत सारे इदा दे आर्टिस्ट नाल मेरा उठना बैठना होया मैनू ऑफर हुई बॉम्बे तो बॉम्बे दे साडे डायरेक्टर ने उन्होंने मैनू PTC बॉक्स ऑफिस वास्ते फिल्म दी ऑफर आई पिंड दी कुड़ी सो उन्होंने मैनू एक मौका दिता रीसेंटली मैं सीमा कौशल मैम जी नाल स्क्रीन शेयर कीती है और मैं उहदे च थानेदारनी बनी हाँ पंजाब दी थानेदारनी बहुत ही रोबदार मेरा रहा है कैरेक्टर एंड मैनू कुछ इदा दे रोबदार जिहड़े वूमेन्स नूं रिफलैक्ट करदे होन एम्पावरमेंट ते इदा दे मैनू रोल करना अगे भी करना चाहवांगी इंटरस्ट भी है मैं लीड भी काम कीता और एज अ मॉडल मैं काम कर रही हाँ पंजाबी सोंग्स विच म्यूजिक वीडियोज़ विच रीसेंटली मैं बॉलीवुड सोंग कीता बाय अमित मुतरेजा उड़ चलूँ बहुत ही प्यारा रोमांटिक एक मेलेडियस ट्रैक है सागा वालों कीता मैं सागा म्यूजिक वालों और बस यही सिलसिला है और मैं अगे बहुत सारा काम करना चाहती हाँ मैं लोगों को अपने बारे दसना चाहती हाँ मैं यही सोच भी रही सी कि मैडम ने जो कुछ किया है इन्हों की एक बुक भी मैं दर्शकों को जरूर दिखाना चाहाँगी मेरे बोल मेरी आवाज़ मेरे बोल मेरी आवाज़ जी मैं बुक 2019 लिखी सी मैं ऑल इंडिया रेडियो टॉक शोज़ करती हाँ स्टिल कॉन्ट्रैक्ट बेसिस ते हाँ और मेरे बेसिकली टॉपिक्स रहते ने समाज सुधारक मैडम जानते जानते डायलॉग जरूर सुनना चाहांगे जो तुहानू लगता है कि जिन्नियां भी तुसी मूवीज़ कीतियां ने उन्हां विचों तुहाडे दिल दे बहुत करीब है मेरा डायलॉग सीगा पिंड दी कुड़ी फिल्म दा बहुत इमोशनल सीन उदे करके साड़ी फिल्म नॉमीनेट भी हुई है आशीष दुग्गल जी मेरे फादर इन लॉ बनते ने तुसी ता मेरे दारजी हो तुसी ता मेरे दारजी हो फिर उन्हां दी अखां इच हंजू मेरी अखां इच हंजू साडा एक इमोशनल सीन ओ एक प्यो ते धी दा गले लगना गले लग के रोना वो प्यार मुहब्बत वाला रोना मैडम तुसी अपना कीमती समय दिता बहुत बहुत धन्यवाद जी ते साडे दर्शक जी थैंक यू साडे दर्शक साडे नाल जुड़े रहन अज दे इस प्रोग्राम दे विच इन्ना ही फिर मिलांगे धन्यवाद की तुहाडा भी बाहर जाण दा सुपना है कि तुसी भी 8+ बैंड लेना चाहुंदे हो ਤਾਂ ਫਿਰ ਹੁਣੇ ਜੁਆਇਨ ਕਰੋ ਰਸਨੀਕ ਆਈਲੈਟਸ ਕੋਚਿੰਗ ਸੈਂਟਰ ਨੂੰ ਜਿੱਥੇ ਘੱਟ ਫੀਸ ਤੇ ਵੱਧ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ IDP ਵੱਲੋਂ ਸਰਟੀਫਾਈਡ ਇਸ ਸੈਂਟਰ 'ਚ ਤੁਹਾਡੀ ਸੁਵਿਧਾ ਮੁਤਾਬਕ ਆਨਲਾਈਨ ਤੇ ਆਫਲਾਈਨ ਕਲਾਸਿਸ ਦਾ ਵੀ ਵਿਸ਼ੇਸ਼ ਪ੍ਰਬੰਧ ਹੈ ਤਾਂ ਸੰਪਰਕ ਕਰੋ ਰਸਨੀਕ ਆਈਲੈਟਸ ਕੋਚਿੰਗ ਸੈਂਟਰ 7986024708 There are various coaching centers that provide classes for IELTS, but I assure you a difference. Listening module is like a cakewalk, and definitely you do not require coaching for it. It's just a matter of practice. But on the other hand, reading,
स्पीकिंग एंड राइटिंग रिक्वायर अ लॉट ऑफ प्रैक्टिस अलॉन्ग विद प्रॉपर गाइडेंस. सो आई एम हियर टू गाइड यू इन द बेस्ट वे आई कैन. I am providing both online and offline lectures for writing part, proper formatting, reading tips and tricks, and speaking individual classes as well.